ਟਾਈਮ ਬੜੀ ਬਾਰਿਸ਼ ਹੀ ਰਹੀ ਜੀ, ਉਹ ਵੀ ਇਸਲਾਮਾਬਾਦ ਤੱਕ ਹੋਣਾ। ਬੜੀ ਬਾਰਿਸ਼ ਹੈ ਜੀ, ਬੜੀ ਬਾਰਿਸ਼। ਹਾਂਜੀ, ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸਲਾਮ ਵਾਲੇਕੁਮ ਯੂਟਿਊਬ ਫੈਮਿਲੀ, ਉਮੀਦ ਕਰਨਾ ਕਿ ਸਾਰੇ ਭੈਣ ਭਰਾ ਠੀਕ ਠਾਕ ਹੈ। ਸੋ ਅੱਲਾਹ ਤਾਲਾ ਜੀ ਮਾਨ ਸੋ ਸਾ ਮਿਜ਼ਮਾਨ ਗੁਲਾਮ ਸਵਾਲ ਸੁਣੀ ਇਲਮੀ ਆ ਜਾਣਾ ਜੀ। ਅੱਜ ਨਵੀਂ ਡਿਗਣੀ ਆ ਜੀ ਮੈਂ ਯੂਟਿਊਬ ਫੈਮਿਲੀ, ਤਾਂ ਕਿਸੇ ਨੇ ਪੱਖੇ ਨੇ ਬਿਲਕੁਲ ਜਾਣਾ ਸਾਹਮਣੇ ਬੈਠੇ ਹਾਂ, ਤਾਂ ਹੀਰ ਵੀ ਜਾਣਾ ਪਸੀਨਾ ਆ ਹੀ ਰਿਹਾ ਇਸ ਟਾਈਮ, ਤਾਂ ਕਿਸੇ ਨੇ ਉਹ ਆਵਾ ਲਿਓ ਰਹੇ ਪੱਖੇ ਨਹੀਂ ਸੀ ਪਤਾ ਕਿ ਹਾਰ ਲੱਗੇ ਆ, ਤਾਂ ਅੱਧਾ ਹਾਰ ਜਾਣਾ ਖਤਮ ਹੋ ਗਿਆ। ਹੁਣ ਗੱਲ ਸੀ ਸਾਵਣ, ਫਿਰ ਅੱਗੇ ਪਾ ਦਿਓ ਫੱਗਣ, ਠੀਕ ਹੈ ਜੀ। ਨਾ ਕਰ ਗਲਤ ਨਾ ਕਹੀ ਜਾਵੇ ਬਾਕੀ ਚਲੋ। ਇਸ ਟਾਈਮ ਜਿਹੜਾ ਗੱਡੀ ਧਵਾਣੇ ਆਈ ਕਿ ਆਵਾਜ਼ ਕਰ ਰਿਹਾ ਉਹ ਕੁਲਦੀਪ ਭਾਰਤ ਕੋਲ ਸਕਾਈ ਰੇ, ਤਾਂ ਅੱਜ ਨਾ ਵਲਾਗ ਕਰਨੇ ਜੀ ਸ਼ੁਰੂ। ਆਈ ਹੋਪ ਆਹ ਨਾ ਵਲਾਗ ਆਉਣੀ ਵੀਡੀਓ ਸਹੀ ਕਾਫੀ ਪਸੰਦ ਆਈ ਸੀ, ਤਾਂ ਵੀਡੀਓ ਪਸੰਦ ਆ ਲਾਈਕ ਕਰਨਾ, ਕਮੈਂਟ ਕਰਨਾ, ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਸਾਰੀ ਕੋਈ ਯੂਟਿਊਬ ਫੈਮਿਲੀ ਜੀ, ਉਹਨਾਂ ਕੋਈ ਫਰਮਾਇਸ਼ ਕਰੀ ਸੀ ਕਿ ਸੂਟ ਦੱਸੋ, ਉਹ ਵੀ ਜੋਲਡਨ ਨਾਇਕ ਅਡਰਡਾਈਜ਼। ਅਤੇ ਉਸ ਤੋਂ ਬਾਅਦ ਅੱਜ ਇਨਸ਼ਾਲਾ ਟਰੱਕ ਸੂਟ ਹੈਗੇ ਜਾਂ ਉਹਨਾਂ ਦੇ ਨਾਂ ਕਹਿੰਦੇ, ਇਨਸ਼ਾਲਾ ਉਹ ਸੂਟ ਪੁੱਛਾਂ, ਉਹਨਾਂ ਰੇਟ ਪੁੱਛਾਂ। ਅਤੇ ਅਗਰ ਬੰਦੇ ਕਿ ਪਾਕਿਸਤਾਨ ਅੱਛਾ ਵੈ, ਕੋਈ ਟੂਰਿਸਟ ਕੋਈ ਟੂਰ ਕਰਨੇ ਹੋਣਾ ਕਿ ਪਿੱਛੇ ਇਲਾਕਿਆਂ ਨਾਲ, ਜਿਸ ਤਰ੍ਹਾਂ ਕਿ ਨਹਿਰਾਨ ਗਗਾਨ, ਗਲਗੀਤ ਔਰ ਇਸਲਾਮਾਬਾਦ, ਦੀਗਰ ਜਿਹੜੇ ਸ਼ਹਿਰ ਨੇ, ਕੋਈ ਟੂਰ ਕਰਨਾ ਹੋਵੇ ਤਾਂ ਸਾਰੇ ਤੋਂ ਗੱਡੀਆਂ ਅਵੇਲੇਬਲ ਹੈ। ਅਸਾਂ ਕੋਲ ਕੋਬਰਾ ਵੀ ਹੈ ਵੈ, ਅੱਛਾ ਰੇਟ ਲੱਗ ਪਿੱਛਾ ਜਿੱਥੇ ਜਾਣਾ ਹੋਵੇ, ਅਤੇ ਕੋਈ ਮਸਲਾ ਨਹੀਂ, ਗੱਡੀ ਆਪਣੀ ਹੈ। ਉਸ ਤੋਂ ਬਾਅਦ ਜਿਹੜਾ ਤੁਸੀਂ ਨਿੱਕੀ ਗੱਡੀ ਚਾਹੀਦੀ ਹੋਵੇ ਉਹ ਵੀ ਲੱਭੀ ਸੀ, ਅਗਰ ਪਿਕਅਪ ਡਰਾਪ ਕਰਨਾ ਹੋਵੇ ਏਅਰਪੋਰਟ ਆਪਣੀ ਚਲਾ, ਉਹ ਵੀ ਗੱਡੀ ਅਵੇਲੇਬਲ ਹੈ। ਜਿਹੜੀ ਗੱਡੀ ਆਪ ਸੋ ਇਨਸ਼ਾਲਾ ਅਸਾਂ ਕਿ ਲੱਭੀ ਅਸੀਂ, ਤਾਂ ਮੈਂ ਸੋਚਿਆ ਕਿ ਆਪਣੀ ਯੂਟਿਊਬ ਫੈਮਿਲੀ ਕੀ ਸਹੂਲਤ ਵੀ ਕਿਹਾ ਹੈ ਕਿ ਜਿਹੜਾ ਨਾ ਕੋਈ ਬੰਦਾ ਪਾਕਿਸਤਾਨ ਅੱਛਾ, ਉਸਨੇ ਕੋਈ ਤਾਂ ਫੈਮਿਲੀ ਨਾ ਹੋਵੇ, ਕੋਈ ਬੰਦਾ ਨਾ ਹੋਵੇ, ਤਾਂ ਅਸਾਂ ਤਾਬੇਦਾਰ ਹਾਂ। ਤੁਸਾਂ ਕੀ ਗੱਡੀ ਚਾਹੀਦੀ ਹੋਵੇ ਪਿਕ ਡਰਾਪ ਕਰਨੀ, ਅਗਰ ਕੋਈ ਜ਼ਰੂਰਤ ਪਵੇ ਗੱਡੀ ਤਾਬੇਦਾਰ। ਹਾਂਜੀ, ਮੈਂ ਯੂਟਿਊਬ ਫੈਮਿਲੀ, ਗੱਡੀ ਕਾਫੀ ਗੰਦੀ ਸੀ, ਮੈਂ ਸੋਚਿਆ ਜਿਹੜਾ ਨਾ ਵਾਸ਼ ਕਰੀ ਲਾਂ, ਅਸਾਂ ਪਤਾ ਕਿ ਗੱਡੀ ਵਿੱਚ ਜਿਹੜਾ ਸਾਫ਼ ਰੱਖਣੀ ਪੈਣੀ, ਕਿਸ ਨਾਲ ਵੀ ਹਿਆ ਰੱਖਣਾ ਪੈਣਾ। ਚਲੋ ਜੀ, ਗੱਡੀ ਹੈਗੀ ਵਾਸ਼, ਹੁਣ ਸ਼ਿਸ਼ਕਾਸਨ ਇਸ ਟਾਈਮ ਗੱਡੀ ਪਾਲਿਸ਼ ਹੈ ਰਹੀ ਹੈ। ਇਸ ਟਾਈਮ ਆਈ ਗਈ ਜੀ ਬਾਜ਼ਾਰ, ਮਿੱਠੀ ਮਿੱਠੀ ਧੁੱਪ ਹੈ, ਤਾਂ ਹਵਾ ਝੁੱਲੀ ਰਹੀ ਹੈ, ਤਾਂ ਬਿਜ਼ੀ ਬਾਜ਼ਾਰ ਹੈ ਇਹ, ਤਾਂ ਕੋਣ ਪਾਈ ਰਹੀ ਗਰਮੀ ਲੱਗੀ। ਬਰਫ ਆਈ ਗਈ, ਇਹ ਨੀਚੇ ਜਿਹੜਾ ਅੰਬ ਸਵਾਈ ਹੈ, ਬੜੀ ਬਰਫ ਹੈ। ਧੁੱਪ ਨਿਕਲੀ ਵੀ ਕੰਢੀ ਕੀ ਪਿੱਛੇ, ਅਤੇ ਬਾਂਗ ਵੀ, ਅਤੇ ਇੱਥੇ ਪਤਾ ਬਰਸੀਨਾ ਚੜਾਉਣ, ਤਾਂ ਧੁੱਪ ਜਾਣਾ ਨਿਕਲੀ। ਮਾਈ ਕਹਿੰਦੀ ਜੀ ਡਹਾਨੇ ਨਹੀਂ ਗੱਲੀ, ਉਹ ਵੀ ਆਪਣਾ ਨੀਚੇ ਚੌਕਣੀ ਸਾਈਡ, ਇੱਥੋਂ ਟਾਈਮ ਆਈ ਹੈ ਜੀ ਡਹਾਨੇ ਨਹੀਂ ਗੱਲੀ, ਉਹ ਵੀ ਜਿਹੜਾ ਆਪਣਾ
ਜਾਣਾ ਬਾਰਗਾਨੀ ਸਾਈਡ, ਇਹਦਾ ਟੁਕੜਾ ਕੋਈ ਪਤਾ ਲਾਉਣਾ ਸੀ। ਇਸ ਟਾਈਮ ਆਈ ਹੈ ਜੀ ਬਾਜ਼ਾਰ, ਬਿਜ਼ੀ ਬਾਜ਼ਾਰ। ਫੈਮਿਲੀ ਮੌਜੂਦ ਆ ਜੀ ਮੈਨ ਬਾਜ਼ਾਰ। ਇਸ ਟਾਈਮ ਤੱਕ ਸੁਣਿਓ, ਮੌਸਮ ਹੈਗੀਆਂ ਬਾਰਿਸ਼ ਵਾਲਾ, ਕਸ਼ਮੀਰ ਪਲਾਜ਼ੇ ਕੋਲ ਮੌਜੂਦ ਆ ਜੀ। ਇਹ ਸ਼ਾਪ ਇਹਨਾਂ ਨੇ, ਬਾਕੀ ਜੁਲਿਆਂ ਜੀ ਦੱਸਣੇ ਆ ਜੀ ਸ਼ਾਪ ਨਾਲ ਰਿਵਿਊ। ਇਸ ਟਾਈਮ ਆਈ ਗਿਆ ਜੀ ਬਾਜ਼ਾਰ, ਬਾਕੀ ਬਾਰਿਸ਼ਾਂ ਦਾ ਮੌਸਮ ਬਣੀ ਗਿਆ ਮਾਸ਼ਾਅੱਲਾ ਇਸ ਟਾਈਮ, ਅਤੇ ਜੁਲਿਆਂ ਸ਼ਾਪ ਨੂੰ ਵਿਜ਼ਿਟ ਕਰਨੇ ਸਾਰੇ ਭਾਈ ਯਾਰ ਫਰਮਾਇਸ਼ ਕਰਦੀ ਸੀ। ਯੂਟੀ ਫੈਮਿਲੀ ਸੀਰੀਅਨ ਚਰਸੋ ਨਾਲ ਇਹਨਾਂ ਦੀ ਦੁਕਾਨ ਹੈ, ਵਿਜ਼ਿਟ ਕਰ ਸਕਦੇ ਹੋ ਆਨ ਗਰਮੈਟਿਕਸ ਸਟੋਰ। ਬਾਕੀ ਫੋਨ ਨੰਬਰ ਸੰਖੀ ਸ਼ੋ ਹੋ ਰਹੇ ਸਨ, ਰਾਬਤਾ ਵਗੈਰਾ ਕਰੀ ਸਕਦੇ ਹੋ। ਅਤੇ ਨਾਲ ਹੀ ਸੋਹਣੇ ਸੋਹਣੇ ਸੂਟ ਸਿੰਘ ਦੇ ਚੱਕਰ ਆਉਣੇ ਆ, ਅਤੇ ਕੋਣ ਪੂਰੇ ਐਲ ਵੀ ਨੇ ਬੈਕ ਨਾਲ ਹੀ ਮਹਿਣਾ, ਕੀ ਕਿਆ ਬਾਤ ਹੈ, ਬੱਚਿਆਂ ਨੇ ਵੀ ਉਸ ਤੋਂ ਬਾਅਦ ਹੈ ਤਾਂ ਸੂਟ ਇਹ ਐ ਚੱਕਰ ਹੋਣ ਪੂਰੇ ਸੂਟ ਮਹਿਣਾ ਕੀ ਸ਼ਰਟ ਵੀ ਲੱਭੀ ਜਾ ਸਨ ਐਡਵਰਟਾਈਜ ਨੇ ਨਾਇਕ ਨੇ ਇੱਧਰ ਤੱਕ ਉਹਨੇ ਸਰਦੀ ਲੱਗੀ ਵੀ ਕਿਆ ਬਾਤ ਹੈ। ਇਹਨਾਂ ਕੀ ਬੂਟ ਲਵਾਉਣ ਸਾਕਸਾਂ ਲਵਾਉਣ ਤਾਂ ਪਤਾ ਲੱਗਾ ਫਿਰ, ਬਾਕੀ ਚੱਕਰ ਉਹਨੇ ਸੂਟ ਕੱਪੜਾ ਚੱਕਰ ਮੋਟਾ। ਹਾਂਜੀ ਮੈਂ ਯੂਟੀਊਬ ਫੈਮਿਲੀ ਜਿਸ ਤਰ੍ਹਾਂ ਭਾਈ ਨਾਲ ਫਰਮਾਇਸ਼ ਕੀਤੀ ਸੀ ਕਿ ਦੱਸੋ ਡੁੱਡਿਆ ਲੈਂਦਰ ਜਿਹੜਾ ਨਾ ਉਹ ਵੀ ਟਰੱਕ ਸੂਟ। ਇਸ ਟਾਈਮ ਆਈ ਗਈ ਜੀ ਕਸ਼ਮੀਰ ਪਲਾਜ਼ੇ ਆਪਣੇ ਹਾਂ ਸਾਹਿਬ ਨੇ ਦੁਕਾਨਾਂ ਪਰ, ਇੱਥੇ ਪੁੱਛੇ ਕਿਹੜੇ ਕਿਹੜੇ ਡਿਜ਼ਾਇਨ ਕਿਹੜੇ ਕਿਹੜੇ ਬਣਾਏ ਨੇ। ਬਾਕੀ ਹਾਂ ਸਾਹਿਬ ਬੈਠੇ, ਅਸਲਾਮ ਵਾਲੇਕੁਮ ਹਾਂ ਸਾਹਿਬ। ਠੀਕ ਹੋ ਹੈ, ਕਿਆ ਨਾਂ ਸੁਣਾ ਮਾਸ਼ਾਅੱਲਾ, ਠੀਕ ਹੈ ਜੀ। ਕਿਆ ਕਹਿਣੇ ਕਿ ਸੂਟ ਜਿਹੜੇ ਮੈਂ ਤੁਸੀਂ ਦੱਸੇ ਨਾ ਪੜ੍ਹੀ ਨੇ ਕਿਹੜੀ ਕਿਹੜੀ, ਠੀਕ ਹੈ ਚਲੋ ਸਹੀ ਹੈ ਜੀ। ਬਾਕੀ ਸੂਟ ਚੱਕਣੇ ਆ, ਪ੍ਰਾਈਜ਼ਾਂ ਪੁੱਛਣੇ ਆ ਇਹਨਾਂ ਕੋਲ ਕਿਹੜੀ ਕਿਹੜੀ ਚੀਜ਼ ਅਵੇਲੇਬਲ ਹੈ ਇਸ ਟਾਈਮ। ਅਤੇ ਕੋਈ ਬੰਦਾ ਚੜਾਵਾ ਤਾਂ ਕਹਿਣਾ ਜੀ ਦੁਕਾਨ ਖਾਨ ਗਾਰਮੈਂਟਸ, ਠੀਕ ਹੈ ਜੀ ਕਸ਼ਮੀਰ ਪਲਾਜ਼ਾ ਮੇਨ ਬਾਜ਼ਾਰ ਹੈ ਜੀ। ਬਾਕੀ ਸੰਗੀਤ ਜਿਹੜਾ ਲੋਗੋ ਨਜ਼ਰ ਆਏ ਅਸੀਂ ਸ਼ਾਪਾਂ ਨਾਲ, ਬਾਕੀ ਸੁਣੀ ਦੱਸਣੇ ਰੇਟ। ਹਾਂਜੀ ਮੈਂ ਯੂਟੀਊਬ ਫੈਮਿਲੀ ਸ਼ਾਪ ਦੇ ਅੰਦਰ ਆਈ ਗਿਆ ਤਾਂ ਕਿਸੇ ਨੇ ਮਾਸ਼ਾਅੱਲਾ ਖੂਬਸੂਰਤ ਸ਼ਾਪ, ਬਾਕੀ ਸੋਹਣੇ ਸੋਹਣੇ ਜਿਹਨਾਂ ਨਾਲ ਡਿਜ਼ਾਇਨ ਡਿਸਪਲੇ ਲੱਗੇ ਵੇ, ਅਤੇ ਬਾਕੀ ਬਿਜ਼ੀ ਸ਼ਾਪ ਹੈ ਇੱਧਰ ਸਾਡੇ ਭਾਈ ਰਖਲਤੇ ਹੋਏ। ਅੱਛਾ ਜੀ ਦੱਸੋ ਜੀ ਇਹ ਕਿਹੜਾ ਜਿਹੜਾ ਜੋਲਡਨ ਇਹ ਕਿਹੜਾ ਸੂਟ ਹੈ, ਤੁਸੀਂ ਕਿਆ ਆਣੇ ਟਰੱਕ ਸੂਟ ਆਉਣੇ ਆ ਜੀ, ਗਰਮ ਸੂਟ ਹੈ, ਇਹ ਕਿਹੜੀ ਕੁਆਲਿਟੀ ਨੇ, ਠੀਕ ਹੈ ਯਾਰ ਕਿਆ ਸੀ ਪ੍ਰਾਈਜ਼ ਹੈ, 5,500 ਰੁਪਇਆ ਹੈ ਜੀ। ਇਸਨੇ ਕਿਹੜਾ ਕਿਹੜਾ ਰੰਗ ਅਵੇਲੇਬਲ ਹੈ, ਉਸ ਤੋਂ ਬਾਅਦ ਸਾਈਜ਼, ਠੀਕ ਹੈ ਬੱਚਿਆਂ ਨੂੰ ਵੀ ਹਨ, ਠੀਕ ਹੈ ਯਾਰ। ਹੋਰ ਦਾ ਨੋਰਥ ਫੇਸ ਹੈ ਜੀ, ਠੀਕ ਹੈ ਯਾਰ ਇਹ ਸੰਗ ਅਵੇਲੇਬਲ ਹੈ ਜੀ। ਬਾਕੀ ਚੈੱਕ ਕਰੀ ਸਕਦੇ ਜੀ ਇਹ ਸੰਗੀ ਸੂਟ ਵਗੈਰਾ ਲੱਭੀ ਜਾ ਸਨ ਬੱਚਿਆਂ ਨੇ, ਛੋਟੀਆਂ ਬੱਚਿਆਂ ਨੇ ਵੀ ਸੂਟ ਵੀ ਹਨ, ਉਹ ਬਾਅਦ ਸ਼ਰਟਾਂ ਵਗੈਰਾ, ਉਸ ਤੋਂ ਬਾਅਦ ਪੈਂਟਾਂ ਵਗੈਰਾ, ਉਸ ਤੋਂ ਬਾਅਦ ਜਿਹੜਾ ਕ੍ਰਿਕਟ ਲੀਆਂ ਫੁੱਟਬਾਲ ਲੀਆਂ ਸ਼ਰਟਾਂ ਵਗੈਰਾ। ਕਾਫੀ ਬੱਚੇ ਜਿਹੜਾ ਪਾਕਿਸਤਾਨ 'ਚ ਨੇ ਨਾ ਉਹ ਪਾਕਿਸਤਾਨ ਜਿਹੜਾ ਵਰਦੀ ਪਸੰਦ ਕਰਨੀ ਹੈ ਗੱਲ ਹਨ ਸਾਹਿਬ ਆਣੇ ਕ੍ਰਿਕਟ ਵਾਲੀ ਹੋਵੇ, ਕ੍ਰਿਕਟ ਵਾਲੀ ਵੀ ਹੈ ਫੁੱਟਬਾਲ ਵਾਲੀ ਵੀ ਹੈ ਤੇ ਬਾਕੀ ਹੋਰ ਚੀਜ਼ ਬੱਚਿਆਂ ਨੇ ਤਾਂ ਸੋਹਣਾ ਖੁੱਲੀ ਦਾ ਸਾਈਜ਼ ਇੱਕ ਤੇ ਇਹ ਕਿਹੜੀ ਨੇ, ਇਹ ਕਿਤਨੇ ਪ੍ਰਾਈਜ਼ ਦੱਸੋ ਨਾਲ ਹੀ ਕਿਹੜਾ ਕਿਹੜਾ ਸਾਈਜ਼ ਹੈ।
ਕਿਆ ਬਾਤ ਹੈ, ਕਿਆ ਬਾਤ ਹੈ, ਇਹ ਬਚੇ ਨੇ ਨੀ ਰੀਅਲ ਮੈਡ੍ਰਿਡ ਐਸ ਨੇ ਐਕਚੁਅਲੀ ਵਿਜੇ ਸੀ ਪੀ ਐਸ ਜੀ ਲਿਵਰਪੂਲ ਮੈਂਚੈਸਟਰ ਯੂਨਾਈਟਿਡ ਸਾਰੇ ਕਲੱਬ ਲੱਭ ਲਿਆ ਸੀ, ਸਿਟੀ ਵਾਲੀ ਹੈ, ਲਿਵਰਪੂਲ ਹੈ, ਆਰਸਨਲ ਹੈ, ਸਾਰੇ ਕਲੱਬ ਲੱਭ ਲਿਆ। ਇਹਨਾਂ ਨੇ ਕੀ ਪ੍ਰਾਈਸ ਹੈ ਇਸ ਵਿੱਚ ਬੱਚੇ ਤਾਂ ਬੜੇ ਨਾ ਮੁਖਤਲਿਫ ਰੇਟ ਬੜੇ ਨਾ ਕਿਆ ਰੇਟ ਹੈ ਬੜੇ ਨਾ 2500 ਰੁਪਏ ਰੇਟ ਹੈ ਬੱਚਿਆਂ ਦਾ 2200 ਰੁਪਏ ਰੇਟ 2200 ਰੁਪਏ ਦਾ ਬੜੇ ਨਾ 2500 ਠੀਕ ਹੈ ਗਿਆ ਜ਼ਿਆਦਾ ਕਿ ਅਸੀਂ ਡਿਮਾਂਡ ਹੈ ਡੜਿਆਲ ਅੰਦਰ ਆਵਾਮ ਕੀ ਕਰ ਰਹੇ ਹੈ ਗਰਮੀ ਨਾ ਮਾਰ ਚੱਲਣਾ ਠੀਕ ਹੈ ਤੋਂ ਨਾ ਗਿਆ ਸਰਦੀ ਨਾ ਮਾਰ ਸੜਾ ਮਾਰ ਜਾਤਰਾ ਬਾਹਰ ਜਾਣਾ ਸਰ ਜੀ ਮਾਲ ਵੀ ਅੰਦਰ ਟਰੱਕ ਸੂਟ ਵਗੈਰਾ ਗਰਮ ਸੂਟ ਠੀਕ ਹੈ ਗਿਆ ਕਿ ਟਰੋਜ਼ਰ ਵੀ ਆਈ ਕਿ ਨਿੱਕਰ ਸੂਟ ਹੈ ਬੱਚੇ ਵਿੱਚ ਬੱਚੇ ਨੇ ਲੱਗਿਆ ਕੰਮ ਅੱਛਾ ਨੇ ਠੀਕ ਹੈ ਗਰਮੀਆਂ ਨੇ ਕਰਾ ਮਾਲ ਨਹੀਂ ਸੰਗੋ ਜਦਾ ਕਰ ਗਰਮੀ ਨਾ ਟਰੋਜ਼ਰ ਹੋਈ ਗਈ ਇਹ ਕਿਹੜੀ ਹੈ ਕਿਆ ਬਾਤ ਹੈ ਕਿਆ ਪ੍ਰਾਈਸ ਹੈ ਹਰੀ ਟਰੋਜ਼ਰ ਨਹੀਂ ਪ੍ਰਾਈਸ 500 ਰੁਪਏ ਨੇ ਇਸੇ ਚਾਹ 2000 ਲੱਗੀ ਹੈ ਐਕਸਟਰਾ ਜੀਨਸ ਪੈਂਟ ਹੈ ਇਹ ਸਮਾਲ ਬੇਬੀ ਸ਼ਾਰਟ ਹੈ ਨਾ ਸ਼ਾਰਟ ਕੋਣ ਹੈ ਹੈ ਚੈੱਕ ਕਰੋ ਚਾਹ ਇਹ ਜੀਨਸ ਹੈ ਇਹ ਜੀਨਸ ਹੈ ਨਹੀਂ ਇਸ ਨਹੀਂ ਕਿਆ ਪ੍ਰਾਈਸ ਹੈ ਰੀਅਲ ਹੈ 2200 ਕਿਆ 2200 ਦਾ ਕਲਰ ਨਹੀਂ ਖਰਾਬ ਹੋਣਾ ਨਹੀਂ ਕਲਰ ਖਰਾਬ ਪਤਾ ਠੀਕ ਹੈ ਕਿਆ ਆਏ ਤੇ ਸੋਹਣਾ ਹੈ ਇਹ ਕਿ ਐਡਵਰਟਾਈਜ਼ ਕਿਤਰੇ ਨਾ ਡਿਫਰੈਂਟ ਰੇਟ ਹੈ ਨਹੀਂ ਠੀਕ ਹੈ ਕਿਆ ਠੀਕ ਹੈ ਕਿਆ ਕੋਟੀਆਂ ਛੋਟੀਆਂ ਅਜੇ ਦੱਸੋ ਇਹ ਨਾਈਕ ਨਹੀਂ ਨਾ ਜੀ ਇਹ ਸਟਿਚ ਹੈ ਠੀਕ ਸ਼ਾਰਟ ਹੈ ਇਹ ਕਿਤਰੇ ਨੇ 1700 ਰੁਪਏ ਸ਼ਾਰਟ ਜ਼ਬਰਦਸਤ ਜ਼ਬਰਦਸਤ ਚਲੋ ਜੀ ਹਾਂਜੀ ਸਾਰੇ ਕੰਪਲੀਟ ਕਿਆ ਇਸ ਨਹੀਂ ਕਿਆ ਪ੍ਰਾਈਸ ਹੈ 5500 ਨਹੀਂ ਸਰਦੀਆਂ ਨਹੀਂ ਨੌਰਥ ਫੇਸ ਵਾਲੀ ਅੰਦਰੋਂ ਕੀ ਹੈ ਗਰਮ ਵਾਲੀ ਹੈ ਕਿਆ ਬਾਤ ਹੈ ਨਵੇਂ ਆਏ ਨਾਇਕ ਨੇ ਜੀ ਇਹਨਾਂ ਨੇ ਕਿਆ ਪ੍ਰਾਈਸ ਹੈ 6000 ਹੈ ਇਹ ਆਪਣਾ ਕਿਹੜਾ ਕੱਪੜਾ ਵੈ ਇਹ ਲੈਕਰ ਕੱਪੜੇ 'ਚ ਲੈਕਰ ਕੱਪੜੇ 'ਚ ਲੈਕਰ ਸਪੈਸ਼ਲ ਹੈ ਜੀ ਸਵਾਦ ਸਵਾਜ ਸਵਾਜ ਤੱਕ ਆਉਣਾ ਸਾਚੀ ਸਾਚੀ ਹੈ ਜੀ ਇਹਨਾਂ ਨੇ ਕਿਆ ਪ੍ਰਾਈਸ ਹੈ ਜੀ 4500 ਸੁਣੀ ਠੀਕ ਹੈ ਯੂਟਿਊਬ ਫੈਮਿਲੀ ਜੈਸੇ ਪਾਇਆ ਸੀ ਕਿ ਧੁੱਪ ਨਿਕਲੀ ਵੀ ਕੰਢੀ ਪਰ ਦੱਬਾਂ ਪਰ ਆਈ ਗਿਆ ਖਰਨੇ ਵਾਸਤੇ ਜਿਹੜਾ ਨਾ ਪਾਊਡਰ ਆਈ ਸਾਹਿਬ ਇਹ ਕਿਤਨਾ ਨੇ ਅੱਛਾ 250 ਹੋਣਾ ਤਾਂ 200 ਹੋਰ ਹੈਡ ਦੀ ਸਿਹਤ ਕੈਸੀ ਹੈ ਇਹ ਅੱਜ ਹੀ ਬਹੁਤ ਹੀ ਪੁਰਾਣੀ ਦੁਕਾਨ ਹੈ ਡਡਿਆਲ ਜਿਲ੍ਹਾ ਡਡਿਆਲ ਬਣਦਾ ਸੀ ਤਾਂ ਇਹ ਉਹਨਾਂ ਦੁਕਾਨ ਪਈ ਸੀ ਇਹ ਗੱਲ ਹੈ ਕਿੰਨਾ ਟਾਈਮ ਹੈਗਾ ਦੁਕਾਨੇ ਕੀ 50-60 ਸਾਲ ਹੈਗੇ ਜੀ ਪੁਰਾਣੀ ਡਡਿਆਲ ਲੈਣੀ ਸੀ ਹਾਲਾ ਪੁਰਾਣੀ ਡਡਿਆਲ ਕਿਹੜੀ ਜਗ੍ਹਾ ਹਾਲਾ ਠੀਕ ਹੈ ਜੀ ਅੱਛਾ ਕਹਿੰਦੇ ਠੀਕ ਹੈ ਬੈਸਟ ਹੈ ਤੂੰ ਬਣਾ ਪਾਊਡਰ ਬਹੁਤ ਇਹ ਹੈ ਗੱਲ ਹੀ ਹੈ ਧੁੱਪ ਨਿਕਲੀ ਬੜੀ ਸਾਖ ਇਹ ਗੱਲ ਹੈ ਗੱਡੀ ਡਰਾਈਵ ਨਹੀਂ ਕਰਨੀ ਰੋਣਾ ਤਾਂ ਫਿਰ ਜਾਣਾ ਕੰਡੇ ਕੇ ਏ ਸੀ ਤਾਂ ਨਹੀਂ ਲਾਉਣਾ ਹਾਂਜੀ ਮੈਂ ਯੂਟਿਊਬ ਫੈਮਿਲੀ ਤਾਂ ਕਹਿੰਦੇ ਬਿਜ਼ੀ ਬਾਜ਼ਾਰ ਇਸ ਟਾਈਮ ਆਵਾਮ ਸ਼ਾਪਿੰਗ ਕਰੀ ਰਹੇ ਔਰ ਮੌਸਮ ਹੀ ਖੂਬਸੂਰਤ ਹੈ ਗਿਆ ਇਸ ਟਾਈਮ ਉਹ ਵੀ ਮੌਜੂਦ ਹੈ ਜੀ ਬਾਜ਼ਾਰ ਆਪਣੇ ਡਡਿਆਲ ਤੋਂ ਕੋਣ ਬਿਜ਼ੀ ਬਾਜ਼ਾਰ ਹਾਂਜੀ ਮੈਂ ਯੂਟਿਊਬ ਫੈਮਿਲੀ ਤੱਕ ਹੋਣਾ ਨਾਲ ਹੀ ਚਿਕਨ ਬਰਗਰ ਕਿਆ ਬਾਤ ਹੈ ਮਾਸ਼ਾਅੱਲਾ ਇਸ ਟਾਈਮ ਤੱਕ ਹੋਣਾ ਸਪੈਸ਼ਲ ਆਇਆ ਨਾਲ ਇਸ ਟਾਈਮ ਬੜੀ ਬਾਰਿਸ਼ ਹੈ ਜੀ ਉਹ ਵੀ ਇਸਲਾਮਾਬਾਦ ਤੱਕ ਹੋਣਾ ਬੜੀ ਬਾਰਿਸ਼ ਹੈ ਜੀ ਬੜੀ ਬਾਰਿਸ਼ ਨਾਲ ਹੀ ਨਿੱਕੀ ਨਿੱਕੀ ਐਂ ਨਾ ਡੇਰੀਆਂ ਅਤੇ ਇਸ ਟਾਈਮ ਮੌਜੂਦਾ ਗੀਗਾਂ ਨੇ ਬਾਹਰ ਅਤੇ ਟਾਈਮ ਤੱਕੀ ਨੂੰ ਇਸ ਟਾਈਮ 10:35 ਹੈ ਬਾਰਿਸ਼ ਵਾਹ ਵਾ ਲੱਗੀ ਇਹ ਤਾਂ ਕੋਲੋਂ ਬਾਰਿਸ਼ ਕਾਫੀ ਤੇਜ਼ ਸ਼ੁਰੂ ਹੋਈ ਜੀ ਕਿਆ ਬਾਰਿਸ਼ ਕਿਆ ਬਾਰਿਸ਼
ਜੀ ਮੈਂ ਯੂਟਿਊਬ ਫੈਮਲੀ ਇਸ ਟਾਈਮ ਬੈਠੇ ਜੀ ਗੱਡੀ 'ਚ ਅਤੇ ਵੀਡੀਓ ਕਰ ਸਾਂ ਐਂਡ ਇਹ ਸੀ ਆਨੇ ਵਲਾਗ ਬਾਕੀ ਭਾਈਆਂ ਨੇ ਫਰਮਾਇਸ਼ ਕੀਤੀ ਸੀ ਅਤੇ ਉਹ ਵੀਡੀਓ ਸਾਂ ਬਣਾਈ ਹੈ ਅਤੇ ਹੁਣ ਜਿਹੜਾ ਨਾ ਕੋਈ ਆਈ ਗਈਆਂ ਗੀਗਾ ਅਤੇ ਅਚਾਨਕ ਜਿਹੜਾ ਕੰਮ ਪੈ ਗਿਆ ਇਸਲਾਮਾਬਾਦ ਬਾਕੀ ਫੈਮਲੀ ਗਈ ਵੀ ਸ਼ਾਪਿੰਗ ਕਰਨੇ ਅਤੇ ਉਸ ਤੋਂ ਬਾਅਦ ਬਾਰਿਸ਼ ਸ਼ੁਰੂ ਹੋਈ ਗਈ ਮਾਸ਼ਾਅੱਲਾ ਇੰਤਹਾਈ ਉੱਤਰ ਮੌਸਮ ਹੈ ਮੈਂ ਕਿ ਠੰਡਾ ਆਈ ਗਿਆ ਅੱਲਾਹ ਤਾਲਾ ਅਸੀਂ ਲੰਬੀ ਜ਼ਿੰਦਗੀ ਦੇਣ ਅਸਮ ਸਰਖੰਡ ਦੇ ਸਿਰ ਦਿਓ ਜਾਇ ਤਾਂ ਆਪਣੀ ਦੁਆਈਆਂ ਰੱਖੇ ਤਾਂ ਆਪਣਾ ਵੀ ਰੱਖੇ ਇੱਕ ਨਿਊ ਵੀਡੀਓ ਮਿਸਾਂ ਅੱਲਾਹ ਹਾਫਿਜ਼ ਫੀ ਅਮਨ ਅੱਲਾਹ।